अज असी पहुंचे हाँ पंजाबी गायक रणजीत बावा दे पिंड वडाला ग्रंथियां दे विच। भाई साहब मैं सुनिया कि तुहाडे पिता जी दे कोल रणजीत बावा पढ़दा रहा तां पिंड दे नाल उहदा किन्ना क लगाव आ, और जेकर असी पंचायत चोणां नूं वी नाल जोड़ के देखिए तां उहदा पिंड दे विकास दे विच किन्ना क हुण तक जिहड़ा योगदान रहा रणजीत दा? पिंड नाल ते बहुत ज्यादा उहदा लगाव हैगा जी। जदों भी शो दे विचों एक दो दिन इहनूं फ्री टाइम मिलदा ते उह पिंड जरूर चक्कर मारदा। उहदी वी सोच इही आ कि पिंड दे विच जिहड़ा विकास होना चाहीदा ना, मतलब कि सर्व वो बिना पार्टी लैवल तो उपर उठ के होना चाहिए। तो लगातार असी पंजाब दियां वक्-वक् पंचायतां दा जिक्र कर रहे हैं, पर अज असी पहुंचे हाँ पंजाबी गायक रणजीत बावा दे पिंड वडाला ग्रंथियां दे विच। तां जिला बटाला दा यह पिंड है, तो इस वेले असी पिंड दा जिहड़ा सरकारी स्कूल है उसकी ग्राउंड दे विच पहुंचे हाँ। तो ज़्यादातर साढ़े नाल जिहड़े खेड प्रेमी ने कुछ नौजवान भी ने, तो उन्हां तों जाणदे कि आखिरकार पिंड की जिहड़ी पंचायत है वह किस तरीके की होनी चाहिए। पर सब तो पहला शुरुआत करते हैं रणजीत बावा तो, क्योंकि रणजीत बावा का पिंड है और वह इस पिंड दे विच जम्मिया पलिया। तो भाई साहब मैं सुनिया कि तुहाडे पिता जी दे कोल रणजीत बावा पढ़ता रहा, तो पिंड दे नाल उहदा किन्ना क लगाव आ, और जेकर असी पंचायत चोणां नूं वी नाल जोड़ के देखिए तो उहदा पिंड दे विकास दे विच किन्ना क हुण तक जिहड़ा योगदान रहा रणजीत दा? सब तो पहला तो न्यूज़ 18 चैनल वालों का ਤੁਹਾਡਾ बहुत बहुत धन्यवाद। ये एक बड़ी वधिया पिरत पै गई है कि तुसीं ग्राउंड लैवल ते जाके जिहड़े मुद्दे आ अजकल पुछदे जे, नहीं तो कई बार ग्राउंड लैवल ते कुछ हुंदा ते उपर जिहड़ियां खबरां जांदियां कुछ होर जांदियां। तो तुसीं सवाल किया रणजीत बावे वालों, रणजीत बावा साडे जिहड़े मेरे फादर साहब आ मास्टर मंगल सिंह उन्हां कोलों पढ़िया साडे स्कूल च जनता मॉडर्न दे विच, ते उहदी वी सोच इही आ कि पिंड दे विच जिहड़ा विकास होना चाहीदा ना, मतलब कि सर्व वो बिना पार्टी लैवल तो उपर उठ के होना चाहिए। ये नहीं वेखना चाहिए कि किन्ने मैनू वोट पाई है किन्ने नहीं पाई। तो साड़ी भी सोच यही आ कि जिदा मैं खुद स्पोर्ट्समैन हाँ, मैं हुणी चंडीगढ़ तो कबड्डी की टीम जी खिडा के अज ही वापस पहुंचे हाँ, तो उत्थे जिहड़ी टीम हार भी जाती है ना उस टीम के कोच उस टीम के प्लेयर भी जीती टीम नूं मिलदे आ। यही सोच जी इलैक्शन होनी चाहिए आ, जदों दो पार्टियां वाले जदों सरपंची की जां अपने मैंबरी इलैक्शन लड़ते आ, जिहड़ा जित जांदा ਉਹਨੂੰ ਵੀ ਆਪਣੀ ਜਿੱਤ ਦੀ ਖੁਸ਼ੀ ਜਿਹੜੀ ਆ ਉਹ ਵੀ ਸਬਰ ਚ ਰਹਿ ਕੇ ਮਨਾਉਣੀ ਚਾਹੀਦੀ ਆ, ਜਿਹੜਾ ਹਾਰ ਜਾਂਦਾ ਉਹਨੂੰ ਵੀ ਆਪਣੀ ਹਾਰ ਕਬੂਲ ਕਰਨੀ ਚਾਹੀਦੀ ਆ। ਇਹਦੇ ਗੀਤਾਂ ਦੇ ਵਿੱਚ ਅਕਸਰ ਪੰਜਾਬ ਪੰਜਾਬੀ ਜਾਂ ਪਿੰਡਾਂ ਦੀ ਝਲਕ ਨਜ਼ਰ ਆਉਂਦੀ ਹੈ, ਜੇਕਰ ਆਪਣੇ ਪਿੰਡ ਦੀ ਮੈਂ ਗੱਲ ਕਰਾਂ ਤਾਂ ਪਿੰਡ ਨਾਲ ਕਿੰਨਾ ਕੁ ਜੁੜਿਆ? ਪਿੰਡ ਨਾਲ ਤਾਂ ਬਹੁਤ ਜ਼ਿਆਦਾ ਉਹਦਾ ਲਗਾਅ ਹੈਗਾ ਜੀ। ਜਦੋਂ ਵੀ ਸ਼ੋਅ ਦੇ ਵਿੱਚੋਂ ਇੱਕ ਦੋ ਦਿਨ ਇਹਨੂੰ ਫ੍ਰੀ ਟਾਈਮ ਮਿਲਦਾ ਤਾਂ ਉਹ ਪਿੰਡ ਜ਼ਰੂਰ ਚੱਕਰ ਮਾਰਦਾ, ਅਤੇ ਜੇ ਪਿੰਡ ਤੋਂ ਕੋਈ ਦੋ ਚਾਰ ਦਿਨ ਦਸ ਦਿਨ ਨਾ ਵੀ ਆ ਜਾਵੇ ਫੋਨ 'ਤੇ ਪਿੰਡ ਦੀ ਖਬਰ ਲੈਂਦਾ ਰਹਿੰਦਾ ਜੀ। ਪਿੰਡ ਨਾਲ ਬਹੁਤ ਜ਼ਿਆਦਾ ਉਹਦਾ ਲਗਾਅ ਹੈਗਾ ਜੀ। ਹੁਣ ਅਸੀਂ ਗੱਲ ਕਰਦੇ ਹਾਂ ਪਿੰਡ ਦੇ ਵਿੱਚ ਸਿਆਸੀ ਮਾਹੌਲ ਦੀ, ਤੁਸੀਂ ਨੌਜਵਾਨ ਹੋ, ਪਿੰਡ ਦੇ ਵਿੱਚ ਸਰਬਸੰਮਤੀ ਹੋ ਰਹੀ ਹੈ ਜਾਂ ਚੋਣਾਂ ਹੋ ਰਹੀਆਂ ਨੇ, ਮਾਹੌਲ ਕੀ ਹੈ? ਬਹੁਤ ਜ਼ਿਆਦੀਆਂ ਅਤੇ ਸਰਬਸੰਮਤੀਆਂ ਹੋ ਰਹੀਆਂ ਜੀ, ਕਿਉਂਕਿ ਜੇ ਸਰਬਸੰਮਤੀਆਂ ਹੁੰਦੀਆਂ ਤਾਂ ਪਿੰਡਾਂ ਦਾ ਮਾਹੌਲ ਨਹੀਂ ਖਰਾਬ ਹੁੰਦਾ, ਅਤੇ ਜੇ ਇਲੈਕਸ਼ਨਾਂ ਹੁੰਦੀਆਂ ਤਾਂ ਉਹਦੇ ਵਿੱਚ ਫਿਰ ਮਾਹੌਲ ਵੀ ਖਰਾਬ ਹੋ ਜਾਂਦਾ ਵਾ, ਧੜਿਆਂ ਦੇ ਵਿੱਚ ਲੋਕ ਵੰਡੇ ਜਾਂਦੇ ਨੇ। ਤੁਸੀਂ ਨਹੀਂ ਸਮਝਦੇ ਕਿ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ ਉਹਨੂੰ ਕਾਇਮ ਰੱਖਣ ਦੇ ਲਈ ਇਹ ਜਿਹੜੀਆਂ ਧੜੇਬੰਦੀਆਂ ਖਤਮ ਹੋਣੀਆਂ ਚਾਹੀਦੀਆਂ? ਬਿਲਕੁਲ ਹੋਣੀਆਂ ਚਾਹੀਦੀਆਂ ਜੀ, ਸਰਬਸੰਮਤੀ ਦੇ ਨਾਲ ਜਿਹੜਾ ਧੜੇਬਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਆ। ਜੇ ਮੰਨ ਲਓ ਇਲੈਕਸ਼ਨ ਵੀ ਹੁੰਦੀ ਆ ਮੰਨ ਲਓ ਪਿੰਡਾਂ ਦੇ ਵਿੱਚ, ਤੇ ਇਦਾਂ ਦਾ ਮਤਲਬ ਆਪਸੀ ਪਿਆਰ ਹੋਣਾ ਚਾਹੀਦਾ ਵੀ ਕਿਸੇ ਦੇ ਨਾਲ ਵੀ ਕੋਈ ਪੱਖਵਾਦ ਨਾ ਹੋਵੇ। ਜੇ ਕੋਈ ਦੂਸਰਾ ਸਰਪੰਚ ਜਿੱਤ ਜਾਂਦਾ ਵਾ ਤੇ ਅਸੀਂ ਇਹ ਨਾ ਕਹੀਏ ਵੀ ਉਹ ਜਿੱਤ ਗਿਆ ਤੇ ਇਹਨੇ ਕੰਮ ਨਹੀਂ ਕਰਾਉਣੇ, ਤੇ ਜਿਹੜਾ ਵੀ ਸਰਪੰਚ ਜਿੱਤੇ ਮਤਲਬ ਆਪਾਂ ਮਤਲਬ ਹਰ ਇੱਕ ਬੰਦੇ ਨਾਲ ਮਿਲ ਕੇ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਨੂੰ ਵਧਾ ਕੇ ਰੱਖਣਾ ਚਾਹੀਦਾ ਜੀ। ਤੁਸੀਂ ਨੌਜਵਾਨ ਹੋ ਤਾਂ ਪਿੰਡ ਦੇ ਵਿੱਚ ਮੈਂ ਦੇਖ ਰਿਹਾ ਕਿ ਸਾਰੇ ਤੁਸੀਂ ਗੇਮ ਖੇਡ ਰਹੇ ਹੋ, ਪਿੰਡ ਦੇ ਵਿੱਚ ਕੋਈ ਪ੍ਰੋਪਰ ਸਟੇਡੀਅਮ ਜਾਂ ਹੈ ਜਾਂ ਤੁਸੀਂ ਸੋਚਦੇ ਹੋ ਕਿ ਜਿਹੜੀ ਵੀ ਪੰਚਾਇਤ ਬਣੇ ਤਾਂ ਉਹਨੂੰ ਸਪੋਰਟਸਮੈਨ ਜਾਂ ਨੌਜਵਾਨਾਂ ਦੇ ਲਈ ਕਿਹੜੇ ਕੰਮ ਕਰਨ ਦੀ ਲੋੜ ਹੈ? ਲਾਈਟਾਂ ਲਵਾਓ ਇੱਥੇ, ਹੋਰ ਵੀ ਜਿਹੜੀਆਂ ਵੀ ਚੀਜ਼ਾਂ ਦੀ ਘਾਟ ਵਾ ਉਹ ਪੂਰੀਆਂ ਕੀਤੀਆਂ ਜਾਣ ਇੱਥੇ। ਹੁਣ ਪ੍ਰੋਪਰ ਸਟੇਡੀਅਮ ਹੈ ਕੋਈ ਪਿੰਡ ਦੇ ਵਿੱਚ? ਨਹੀਂ। ਤੁਸੀਂ ਕੀ ਸੋਚਦੇ ਹੋ ਪੰਚਾਇਤ ਭਾਵੇਂ ਕੋਈ ਵੀ ਆਪਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ ਕਿ ਪਿੰਡ ਦੇ ਵਿੱਚ ਵਿਕਾਸ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਹੜੀਆਂ ਚੀਜ਼ਾਂ ਦੀ ਇਸ ਵੇਲੇ ਜ਼ਰੂਰਤ ਹੈ ਪਿੰਡ ਦੀ? ਕੋਈ ਵੀ ਪੰਚਾਇਤ ਬਣਦੀ ਹੈ ਉਹਨੂੰ ਪਿੰਡ ਦਾ ਜਿਹੜਾ ਸਰਬਪੱਖੀ ਵਿਕਾਸ ਕਰਨਾ ਚਾਹੀਦਾ, ਖਾਸ ਕਰਕੇ ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ, ਪੰਚਾਇਤ ਨੂੰ ਵੀ ਇਹ ਕਦਮ ਚੁੱਕਣੇ ਚਾਹੀਦੇ ਆ ਕਿ ਪਿੰਡ ਨੂੰ ਨਸ਼ਾ ਮੁਕਤ ਕਰੇ, ਨੌਜਵਾਨਾਂ ਵੱਲ ਖਾਸ ਧਿਆਨ ਦੇਵੇ, ਜਿੱਦਾਂ ਕਿ ਜਿੰਮ ਜਿਹੜੇ ਖੋਲ੍ਹੇ ਜਾਣ
ਜਿਵੇਂ ਕਿ ਮੇਲ ਵਾਸਤੇ ਵੱਖਰਾ ਜਾਂ ਫੀਮੇਲ ਵਾਸਤੇ ਵੱਖਰਾ ਜਾਂ ਬੱਚਿਆਂ ਨੂੰ ਜਿਹੜਾ ਪੜ੍ਹਾਈ ਨਾਲ ਜੋੜਨ ਲਈ ਕੋਈ ਲਾਇਬ੍ਰੇਰੀ ਜਿਹੜੀ ਵਧੀਆ ਬਣਾਈ ਜਾਵੇ, ਠੀਕ ਹੈ। ਹੋਰ ਵੀ ਜਿਵੇਂ ਕੋਈ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਦੇ ਵਿੱਚ ਜਿੱਦਾਂ ਕੋਈ ਕੈਮਰੇ ਵਗੈਰਾ ਲਗਾਏ ਜਾਣ, ਕਿਉਂਕਿ ਅੱਜ ਕੱਲ੍ਹ ਜਿਵੇਂ ਨਸ਼ੇ ਵੱਧ ਰਹੇ ਫਿਰ ਉਹਦੇ ਨਾਲ ਚੋਰੀਆਂ ਵੱਧ ਰਹੀਆਂ, ਠੀਕ ਹੈ। ਇਸ ਤਰ੍ਹਾਂ ਕੋਈ ਵੀ ਪੰਚਾਇਤ ਬਣਦੀ ਹੈ ਉਹਨੂੰ ਸਰਬਪੱਖੀ ਵਿਕਾਸ ਕਰਨਾ ਚਾਹੀਦਾ, ਕਿਉਂਕਿ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ ਦੋ ਧੜੇ ਬਣਦੇ ਆ, ਪਰ ਜਦੋਂ ਵੋਟ ਪੈ ਜਾਂਦੀ ਇੱਕ ਸਰਪੰਚ ਬਣ ਜਾਂਦਾ, ਉਸ ਸਰਪੰਚ ਨੂੰ ਸਾਰਾ ਇੱਕ ਅੱਖ ਨਾਲ ਮਤਲਬ ਪਿੰਡ ਨੂੰ ਦੇਖਣਾ ਚਾਹੀਦਾ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਣਾ ਚਾਹੀਦਾ। ਸੋ ਇਸ ਤਰ੍ਹਾਂ ਦੀ ਪੰਚਾਇਤ ਜਿਹੜੀ ਹੋਣੀ ਚਾਹੀਦੀ ਹੈ। ਤੁਹਾਡੇ ਕੀ ਵਿਚਾਰ ਨੇ, ਨੌਜਵਾਨ ਕਿੱਦਾਂ ਦੇਖਦਾ, ਕਿਉਂਕਿ ਕੋਈ ਵੀ ਨੌਜਵਾਨ ਕਿਸੇ ਵੀ ਦੇਸ਼ ਦਾ ਭਵਿੱਖ ਮੰਨਿਆ ਜਾਂਦਾ, ਪਰ ਤੁਸੀਂ ਸਮਝਦੇ ਹੋ ਕਿ ਜਦੋਂ ਸਰਪੰਚੀ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਧੜੇ ਬੰਦੀਆਂ ਜਾਂ ਕੁੜੱਤਨ ਜਿਹੜੀ ਆ ਉਹ ਵੱਧ ਜਾਂਦੀ ਹੈ, ਉਹਨੂੰ ਖਤਮ ਕਰਨਾ ਚਾਹੀਦਾ, ਜਾਂ ਤੁਸੀਂ ਕੀ ਸੋਚਦੇ ਹੋ ਨੌਜਵਾਨ ਦੇ ਤੌਰ ਤੇ? ਹਾਂਜੀ, ਪਿੰਡ ਨੂੰ ਸਰਬਸਹਿਮਤੀ ਇੱਕ ਕਰਨੀ ਚਾਹੀਦੀ, ਏਕਤਾ ਬਣਾਉਣੀ ਚਾਹੀਦੀ ਪਿੰਡ ਵਿੱਚ। ਜਿਵੇਂ ਸਾਡੇ ਪਿੰਡ ਨੇੜੇ ਭਾਗੀ ਨੰਗਲ ਵਡਾਲਾ ਗ੍ਰੰਥੀਆਂ ਦੇ ਨੇੜੇ ਹੀ ਹੈ, ਮੇਰੇ ਪਿਤਾ ਜੀ ਨਾਲ ਹੀ ਖੜੇ ਨੇ, ਉਹਨਾਂ ਨੂੰ ਪਿੰਡ ਨੇ ਏਕਤਾ ਨਾਲ ਸਰਬਸੰਮਤੀ ਨਾਲ ਸਰਪੰਚ ਬਣਾਇਆ। ਆਪ ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ, ਪਿੰਡ ਨੇ ਬਹੁਤ ਵਧੀਆ ਕਦਮ ਚੁੱਕਿਆ, 8 ਮਹੀਨੇ ਤੋਂ ਸਾਰੇ ਸਹਿਮਤੀ ਨਾਲ ਬਣੇ ਹੋਏ ਨੇ, ਪੁੱਛ ਸਕਦੇ, ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ, ਏਕਤਾ ਨਾਲ ਰਵੇ ਰਹੇ ਨੇ। ਬਿਲਕੁਲ, ਮੈਂ ਪੁੱਛਣਾ ਚਾਹੁੰਦਾ, ਅਸੀਂ ਬਹੁਤ ਸਾਰੇ ਪਿੰਡਾਂ 'ਚ ਗਏ, ਇੱਕ ਤਾਂ ਲੋਕ ਕਹਿੰਦੇ ਕਿ ਇੱਕ ਤਾਂ ਪੈਸੇ ਦੀ ਬੱਚਤ, ਦੂਜਾ ਜਿਹੜੇ ਨਸ਼ੇ ਵੰਡੇ ਜਾਂਦੇ ਆ ਉਹਦੇ ਤੋਂ ਵੀ ਕਿਤੇ ਨਾ ਕਿਤੇ ਛੁਟਕਾਰਾ ਮਿਲਦਾ, ਪਰ ਤੁਸੀਂ ਬਤੌਰ ਸਰਪੰਚ ਇਸ ਚੀਜ਼ ਨੂੰ ਕਿੱਦਾਂ ਦੇਖਦੇ? ਦੇਖੋ ਜੀ ਭਾਅ ਜੀ, ਮੇਰਾ ਇੱਥੋਂ ਪਿੰਡ 1.5 ਕਿਲੋਮੀਟਰ ਹਟਵਾਂ ਪਿੰਡ ਆ ਭਾਗੀ ਨੰਗਲ, ਭਾਗੀ ਹਾਂ ਜੀ। ਸਾਡੇ ਪਿੰਡ 'ਚ ਭਾਅ ਜੀ ਅੱਜ ਤੋਂ 20 ਸਾਲ ਪਹਿਲਾਂ ਸਰਬਸਹਿਮਤੀ ਹੁੰਦੀ ਆਈ ਹੈ ਜੀ, ਆਹ 5ਵੀਂ ਟਰਮ ਆ ਜਿਹਦੇ 'ਚ ਮੈਨੂੰ ਪਿੰਡ ਨੇ ਸਰਪੰਚ ਚੁਣਿਆ। ਸਾਡੇ ਪਿੰਡ ਕੋਈ ਇਹੋ ਜਿਹੀ ਕੋਈ ਪਾਰਟੀਬਾਜ਼ੀ, ਕੋਈ ਨਸ਼ਾ ਕੁਛ ਨਹੀਂ ਹੈਗਾ, ਹਾਂਜੀ, ਸਾਰੇ ਸੂਝਵਾਨ ਆ। ਜਦੋਂ ਪਹਿਲੀ ਵਾਰਾਂ ਇੱਕ ਵਾਰ ਸਰਕਾਰ ਨੇ ਇਲੈਕਸ਼ਨ ਡਿਕਲੇਅਰ ਕੀਤੀ ਉਦੋਂ ਹੀ ਮੈਨੂੰ ਸਰਬਸਹਿਮਤੀ ਨਾਲ ਸਰਪੰਚ ਚੁਣਤਾ ਸੀ, ਹੁਣ ਦੇਖੋ 1 ਸਾਲ ਹੋ ਗਿਆ ਤਕਰੀਬਨ, ਹੁਣ ਫਿਰ ਮੇਰੇ 'ਤੇ ਉਹਨਾਂ ਸਹਿਮਤੀ ਕੀਤੀ, ਮੈਨੂੰ ਕਹਿੰਦੇ ਤਗੜਾ ਹੋ, ਕੰਮ ਕਰ, ਬਾਕੀ ਅਸੀਂ ਤੇਰੇ ਨਾਲ ਆ। ਸਰਬਸੰਮਤੀ ਨਾਲ ਪਿੰਡ ਦੇ ਵਧੀਆ ਕੰਮ ਹੁੰਦੇ ਜਾਂ ਚੋਣ ਲੜ ਕੇ ਜ਼ਿਆਦਾ ਕੰਮ ਹੁੰਦੇ? ਦੇਖੋ ਜੀ, ਸਰਬਸੰਮਤੀ ਨਾਲ ਬਹੁਤ ਵਧੀਆ ਕੰਮ ਜੀ, ਹਾਂਜੀ। ਦੇਖੋ ਲੋਕ 10-10, 20-20 ਲੱਖ ਰੁਪਈਆ ਲਾ ਕੇ ਸਰਪੰਚ ਬਣਦੇ, ਅਤੇ ਅਸੀਂ ਸਰਬਸਹਿਮਤੀ ਨਾਲ ਬਣੇ, ਹਾਂਜੀ, ਅਤੇ ਵਿਕਾਸ ਸਰਬਸਹਿਮਤੀ ਨਾਲ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਫਿਰ ਵਧੀਆ ਗੱਲ ਆ। ਜਿਹੜੇ ਆਪਾਂ ਦੇਖੋ ਜੀ, ਇੱਕ ਤਾਂ ਪਿੰਡ 'ਚ ਲੜਾਈ ਝਗੜੇ ਕਈ ਗੱਲਾਂ ਜੀ, ਹਾਂਜੀ, ਇਸ ਤਰ੍ਹਾਂ ਕੋਈ ਪਿੰਡ 'ਚ ਵਿਰੋਧ ਕਿਸੇ ਤਰੀਕੇ। ਇਹ ਵੀ ਇੱਕ ਆਮ ਚਰਚਾਵਾਂ ਨੇ ਕਿ ਸਰਪੰਚੀ ਦੀ ਇਲੈਕਸ਼ਨ ਬੜੀ ਮਹਿੰਗੀ ਹੋ ਗਈ ਆ, ਕਰੋੜਾਂ ਰੁਪਈਆ ਲੱਗਦਾ, ਤੇ ਜੇ ਉਹੀ ਪੈਸਾ ਪਿੰਡ ਤੇ ਲਾਇਆ ਜਾਵੇ ਤੇ ਮੈਨੂੰ ਲੱਗਦਾ ਕਿ ਸਰਪੰਚ ਦੀ ਜਗ੍ਹਾ ਭਾਵੇਂ MLA ਦੀ ਇਲੈਕਸ਼ਨ ਲੜ ਲਈ। ਬਿਲਕੁਲ ਬਿਲਕੁਲ ਭਾਅ ਜੀ, ਸਾਡੇ ਪਿੰਡ ਜਦੋਂ ਅਸੀਂ ਪਹਿਲੀ ਵਾਰ ਇਕੱਠੇ ਹੋਏ, ਸਾਰੇ ਪਿੰਡ ਨੇ ਇਹ ਗੱਲ ਕਹੀ ਜੀ, ਤੂੰ 5 ਸਾਲ ਕਰ ਕੰਮ, ਜੇ ਵਧੀਆ ਲੱਗੂ ਤੇ ਫਿਰ ਆਪਾਂ ਸੋਚਾਂਗੇ, ਨਹੀਂ ਤੇ ਅਗਲੀ ਵਾਰਾਂ ਤੂੰ ਇਹ ਨਹੀਂ ਕਹਿਣਾ ਕਿ ਮੈਂ ਇਲੈਕਸ਼ਨ ਲੜਨੀ, ਉਹ ਸਾਡੀ ਮਰਜ਼ੀ ਪੂਰੇ ਪਿੰਡ ਦੀ ਵੀ ਅਸੀਂ ਕਿਸੇ ਨੂੰ ਸਰਪੰਚ ਚੁਣਨਾ। ਸਰਬਸਹਿਮਤੀ ਭਾਅ ਜੀ ਆਹ 5ਵੀਂ ਟਰਮ 'ਚ 20-25 ਸਾਲ ਹੋ ਜਾਣੇ ਜਦੋਂ ਆਹ ਟਰਮ ਖਤਮ ਹੋਣੀ ਸਰਬਸਹਿਮਤੀ ਹੁੰਦੀ ਹੈ। ਕਿੰਨੀ ਕੁ ਵੱਡੀ ਇਹਨੂੰ ਪ੍ਰਾਪਤੀ ਸਮਝਦੇ ਤੁਸੀਂ? ਮੈਂ ਕਹਿੰਦਾ ਜੀ ਭਾਅ ਜੀ, ਇਲਾਕੇ ਦੀ ਸਭ ਤੋਂ ਵੱਡੀ ਪ੍ਰਾਪਤੀ ਆ ਇਹ, ਮੈਨੂੰ ਲੱਗਦਾ ਨਹੀਂ ਵੀ ਪੂਰੇ ਪੰਜਾਬ 'ਚ ਵੀ ਕੋਈ 25 ਸਾਲ ਕਿਸੇ ਨੂੰ ਸਰਬਸਹਿਮਤੀ ਹੁੰਦੀ ਹੈ ਜੀ, ਮੈਨੂੰ ਸਾਡਾ ਪਿੰਡ ਪਹਿਲੇ ਨੰਬਰ 'ਤੇ ਆਊਗਾ ਜੀ। ਭਾਈ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਸਰਬਸੰਮਤੀ ਦੇ ਨਾਲ ਇਹ 5 ਵਾਰ ਬਣਦੇ ਰਹੇ ਆ, ਪਰ ਤੁਹਾਡੇ ਪਿੰਡ ਦੇ ਵਿੱਚ ਜੋ ਮੈਂ ਪਤਾ ਕੀਤਾ ਕਿ ਇੱਥੇ ਇਲੈਕਸ਼ਨ ਬਾਰੇ ਚਰਚਾਵਾਂ ਨੇ, ਪਰ ਤੁਹਾਨੂੰ ਕੀ ਲੱਗਦਾ ਕਿ ਇਲੈਕਸ਼ਨ ਦੇ ਜ਼ਰੀਏ ਹੀ ਸਰਪੰਚ ਚੁਣਿਆ ਜਾਣਾ ਚਾਹੀਦਾ ਜਾਂ ਸਰਬਸੰਮਤੀ ਵਧੀਆ ਆਪਸ਼ਨ? ਗੱਲ ਇੱਦਾਂ ਵੀ ਜਿਹੜਾ ਸਰਬਸੰਮਤੀ ਹੈ ਨਾ ਜੀ, ਉਹ ਬਹੁਤ ਵਧੀਆ ਪੱਖ ਹੈ ਇੱਕ ਪੰਚਾਇਤ ਦਾ। ਇੱਕ ਤਾਂ ਉਹਦੇ ਨਾਲ ਪੈਸੇ ਦੀ ਬੱਚਤ, ਹਰ ਇੱਕ ਚੀਜ਼ ਦੀ ਬੱਚਤ, ਅਤੇ ਪਿੰਡ ਦੇ ਵਿੱਚ ਏਕਤਾ ਪੈਦਾ ਹੁੰਦੀ ਹੈ ਜੀ, ਸਾਰਾ ਪਿੰਡ ਇੱਕ ਉੱਠ ਕੇ ਰੱਖਦਾ ਜੀ। ਵੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਸਰਪੰਚ ਸਾਡਾ ਭਰਾ ਵਾ, ਇਹ ਸਾਡੇ ਵੱਡੇ ਬ੍ਰਦਰ ਪਿੰਡ ਭਾਗੀਆਂ ਦੇ ਸਰਪੰਚ ਬਣੇ, ਸਾਨੂੰ ਅਸੀਂ ਮਾਣ ਮਹਿਸੂਸ ਕਰਦੇ ਹਾਂ, ਸਰਬਸੰਮਤੀ ਨਾਲ ਬਣੇ, ਪਿੰਡ ਨੇ ਚੁਣਿਆ, ਸਰਪੰਚ ਬਣੇ ਪਿੰਡ ਦਾ ਬਣੇ, ਪਾਰਟੀ ਦਾ ਨਾ ਬਣੇ ਜੀ, ਸਰਪੰਚ ਬਣੇ ਪਿੰਡ ਦਾ ਬਣੇ। ਵੀ ਜਿਹੜਾ ਪੰਚੀ ਆ ਧੜੇ ਬੰਦੀ ਦੀ ਜਿਹੜੀ ਮੁੱਢਬੰਦੀ ਸਰਪੰਚੀ ਦੀਆਂ ਚੋਣਾਂ ਤੋਂ ਸ਼ੁਰੂ ਹੁੰਦੀ ਹੈ, ਜੇਕਰ ਉਹਦੇ ਤੇ ਆਪਸੀ ਜਿਹੜਾ ਸਾਂਝ ਜਿਹੜੀ ਬਰਕਰਾਰ ਰੱਖੀ ਜਾਵੇ ਤਾਂ ਪਿੰਡ ਦਾ ਵਿਕਾਸ ਵੀ ਵਧੀਆ ਹੋ ਸਕਦਾ। ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਜੀ ਨੀਹਾਂ ਦੇ ਉੱਤੋਂ ਹੀ ਜਿਹੜੇ ਕੰਧ ਵਾ ਆਪਾਂ ਲੈ ਕੇ ਚੱਲਦੇ ਹਾਂ ਲੈਂਟਰ ਵਾਲੇ ਪਾਸੇ ਨੂੰ, ਜੇ ਨੀਹਾਂ ਹੀ ਸਾਡੀਆਂ ਮਜ਼ਬੂਤ ਨੇ, ਏਕਤਾ ਵਾਲੀਆਂ ਨੇ, ਤੇ ਫਿਰ ਤੇ ਤੁਹਾਨੂੰ ਪਤਾ ਹੀ ਆ ਜੀ। ਮੈਂ ਤੁਹਾਡੇ ਪਿੰਡ ਦੀ ਗੱਲ ਕਰਾਂ ਵਡਾਲਾ ਗ੍ਰੰਥੀਆਂ ਦੀ, ਇੱਥੇ ਕਿਹੜੇ ਕਿਹੜੇ ਮੇਨ ਮੁੱਦੇ ਨੇ ਕਿ ਜਿਹੜੀ ਵੀ ਪੰਚਾਇਤ ਬਣਦੀ ਉਹਨਾਂ ਕੰਮਾਂ ਵੱਲ ਧਿਆਨ ਦੇਣ ਦੀ? ਵੇਖੋ ਜੀ, ਮੁੱਦੇ ਤਾਂ ਬਹੁਤ ਨੇ, ਜਿਵੇਂ ਸਾਡੇ ਹਰੇਕ ਪਿੰਡ ਦੀ ਗੱਲ ਆ ਜੀ, ਨਸ਼ਿਆਂ ਦੀ ਲਾ ਲਓ ਗੱਲ, ਉਹਦੇ ਵਾਸਤੇ ਕੋਈ ਵਧੀਆ ਉਪਰਾਲੇ ਕੀਤੇ ਜਾਣੇ ਚਾਹੀਦੇ, ਜਿਵੇਂ ਕੋਈ ਡਾਕਟਰ ਸਾਹਿਬ ਨੇ ਦੱਸਿਆ ਕਿ ਕੈਮਰੇ ਲੱਗ ਜਾਣ ਮੋੜਾਂ ਦੇ ਉੱਤੇ, ਕੈਮਰੇ ਲੱਗ ਜਾਣ, ਉਹਦੇ ਨਾਲ ਵੀ ਜ਼ਿਆਦਾ ਵਧੀਆ ਹੋਊਗਾ ਜੀ, ਫਰਕ ਪਊਗਾ ਨਸ਼ੇ ਦਾ।
ਕੋਈ ਲਾਇਬ੍ਰੇਰੀ ਵਧੀਆ ਬਣ ਜੇ ਸਾਡਾ ਸਕੂਲ ਸਰਕਾਰੀ ਸਕੂਲ ਸਾਡੇ ਦੋ ਨੇ ਜੀ ਇਹੀ ਬਹੁਤ ਵਧੀਆ ਨੇ ਜੀ ਲਾਇਬ੍ਰੇਰੀ ਬਣ ਜੇ ਕੋਈ ਲੇਡੀਜ਼ ਜਿੰਮ ਬਣ ਜੇ ਜੈਂਟਸ ਜਿੰਮ ਬਣਦੇ ਉਹਦੇ ਨਾਲ ਵੀ ਨਸ਼ਿਆਂ ਨੂੰ ਬਹੁਤ ਜ਼ਿਆਦਾ ਫਰਕ ਪਊਗਾ ਜੀ ਬਿਲਕੁਲ ਪੰਜਾਬ ਦੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਨਸ਼ੇ ਦੀ ਸਮੱਸਿਆ ਜਿਹੜੀ ਹੈ ਬਹੁਤ ਜ਼ਿਆਦਾ ਤੁਸੀਂ ਗੇਮ ਸਪੋਰਟਸ ਦੇ ਨਾਲ ਜੁੜੇ ਹੋ ਅਸੀਂ ਇਸ ਵੇਲੇ ਇੱਕ ਗਰਾਊਂਡ ਦੇ ਵਿੱਚ ਹੀ ਖੜੇ ਹਾਂ ਇਸ ਪਿੰਡ ਦੇ ਵਿੱਚ ਕਿੰਨੀਆਂ ਕੁ ਸੁਵਿਧਾਵਾਂ ਨੇ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਗੇਮ ਦੇ ਨਾਲ ਜੋੜਿਆ ਜਾ ਸਕੇ ਮਤਲਬ ਹੈ ਕਿ ਇਹ ਜਦੋਂ ਆਪਾਂ ਗੱਲ ਕਰ ਰਹੇ ਨਸ਼ਿਆਂ ਦੀ ਤੇ ਆਪਾਂ ਨਸ਼ਿਆਂ ਦਾ ਜੇ ਅਲਟਰਨੇਟਿਵ ਵੇਖਿਆ ਜਾਵੇ ਮੇਰੀ ਪਰਸਨਲ ਥਿੰਕਿੰਗ ਵੀ ਇਹੀ ਆ ਕਿ ਆਪਾਂ ਨੌਜਵਾਨਾਂ ਨੂੰ ਜੇ ਆਪਾਂ ਖੇਡਾਂ ਨਾਲ ਜੁੜਾਂਗੇ ਨਾ ਤੇ ਫੇਰ ਉਹ ਨਸ਼ੇ ਤੋਂ ਬਚ ਸਕਦੇ ਆ ਤੇ ਇਸ ਗੱਲ ਦੀ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਵਧਾਈ ਦੀ ਪਾਤਰ ਵੀ ਆ ਕਿ ਜਿਨ੍ਹਾਂ ਨੇ ਆ ਖੇਡਾਂ ਵਧਣ ਪੰਜਾਬ ਦੀਆਂ ਸ਼ੁਰੂ ਕਰਕੇ ਨਾ ਤੇ ਬਹੁਤ ਵਧੀਆ ਇੱਕ ਨੌਜਵਾਨਾਂ ਨੂੰ ਪਲੇਟਫਾਰਮ ਦਿੱਤਾ ਜਿੱਥੇ ਛੋਟੇ ਬੱਚੇ ਵੀ ਖੇਡਦੇ ਆ ਉੱਥੇ 60+ ਤੱਕ ਵੀ ਖੇਡਣ ਡੇ ਆ 90+ ਵਾਲੇ ਵੀ ਖੇਡਣ ਡੇ ਆ ਤੇ ਇਹਦੇ ਨਾਲ ਇੱਕ ਬਹੁਤ ਵਧੀਆ ਮਾਹੌਲ ਬਣਿਆ ਵਾ ਕਿਉਂਕਿ ਜਦੋਂ ਅਸੀਂ ਕਿਤੇ ਹੋਰ ਕਿਤੇ ਪ੍ਰੋਗਰਾਮ ਕੋਈ ਵੇਖਦੇ ਆ ਨਾ ਉੱਥੇ ਨੌਜਵਾਨਾਂ ਦਾ ਇਕੱਠ ਘੱਟ ਹੁੰਦਾ ਜਦੋਂ ਕਿਤੇ ਕਬੱਡੀ ਟੂਰਨਾਮੈਂਟ ਹੁੰਦਾ ਜਾਂ ਕੋਈ ਅਥਲੈਟਸ ਦਾ ਟੂਰਨਾਮੈਂਟ ਹੁੰਦਾ ਉੱਥੇ ਬਹੁਤ ਜ਼ਿਆਦਾ ਨੌਜਵਾਨਾਂ ਦਾ ਇਕੱਠ ਹੁੰਦਾ ਇਸ ਕਰਕੇ ਇਹ ਕੋਈ ਇੱਦਾਂ ਦੀ ਚੀਨ ਬਣ ਜੇ ਕਿ ਚਾਰ ਚਾਰ ਪੰਜ ਪੰਜ ਪਿੰਡਾਂ ਦਾ ਇਕੱਠਿਆਂ ਦਾ ਟੂਰਨਾਮੈਂਟ ਕਰਾਇਆ ਜਾਵੇ ਅਤੇ ਬੱਚਿਆਂ ਨੂੰ ਦੱਸਿਆ ਜਾਵੇ ਕਿ 6 ਮਹੀਨੇ ਬਾਅਦ ਫਿਰ ਟੂਰਨਾਮੈਂਟ ਹੋਣਾ ਜੀ ਅਤੇ ਆਪਾਂ ਬਹੁਤ ਸਾਰੇ ਨੌਜਵਾਨਾਂ ਨੂੰ ਇਹਦਾ ਗਰਾਊਂਡਾਂ ਨਾਲ ਜੋੜ ਕੇ ਖੇਡਣ ਨਾਲ ਜੋੜ ਕੇ ਆਪਾਂ ਨਸ਼ੇ ਤੋਂ ਬਚਾ ਸਕਦੇ ਹਾਂ ਰਣਜੀਤ ਬਾਵਾ ਵੱਲੋਂ ਵੀ ਮੈਂ ਸੁਣਿਆ ਕਿ ਗੇਮਾਂ ਦੇ ਪੱਖ ਦੇ ਵਿੱਚ ਯੋਗਦਾਨ ਪਾਇਆ ਜਾਂਦਾ ਪਿੰਡ ਦੇ ਹਾਂਜੀ ਰਣਜੀਤ ਬਾਵਾ ਖੁਦ ਵੀ ਉਹਦੀ ਸਟਾਰਟਿੰਗ ਜਿਹੜੀ ਕਬੱਡੀ ਪਲੇਅਰ ਤੋਂ ਹੋਈ ਸੀ ਬਾਅਦ 'ਚ ਉਹਦੀ ਗਾਇਕੀ ਵਾਲੇ ਪਾਸੇ ਚੱਲ ਗਿਆ ਜੀ ਅਤੇ ਉਹ ਵੀ ਨੌਜਵਾਨਾਂ ਦੀ ਬਹੁਤ ਮਦਦ ਕਰਦਾ ਵਾ ਜੇ ਕਿਸੇ ਬੱਚੇ ਨੂੰ ਕੋਈ ਡਾਇਟ ਦੀ ਜਾਂ ਕਿੱਟ ਦੀ ਲੋੜ ਪੈਂਦੀ ਆ ਅਤੇ ਜੇ ਉਹਦੇ ਤੱਕ ਕੋਈ ਪਹੁੰਚ ਕਰਦਾ ਤਾਂ ਜ਼ਰੂਰ ਹੈਲਪ ਕਰਦਾ ਜੀ ਇਸ ਗੱਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਪਿੰਡ ਦੇ ਵਿੱਚ ਇਸ ਵੇਲੇ ਜਿਸ ਤਰ੍ਹਾਂ ਜ਼ਿਆਦਾਤਰ ਜਿਹੜੀ ਗੱਲ ਕੀਤੀ ਜਾ ਰਹੀ ਇੱਕ ਤਾਂ ਨਸ਼ੇ ਦੀ ਯਾਨੀ ਕਿ ਨੌਜਵਾਨੀ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਵੀ ਪੰਚਾਇਤ ਬਣਦੀ ਹੈ ਕਿਹੜੇ ਕੰਮ ਜਿਹੜੇ ਸਭ ਤੋਂ ਪਹਿਲਾਂ ਕਰਨ ਦੀ ਲੋੜ ਸਭ ਤੋਂ ਪਹਿਲਾਂ ਤੇ ਜ਼ਰੂਰੀ ਇਹ ਆ ਵੀ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਪਿੰਡ ਦਾ ਵਿਕਾਸ ਤੇ ਆ ਵੀ ਜਿਹੜਾ ਸਾਡਾ ਮਤਲਬ ਗਰਾਊਂਡ ਆ ਗਰਾਊਂਡਾਂ ਵੱਲ ਧਿਆਨ ਦੇਣਾ ਚਾਹੀਦਾ ਵਾ ਤੇ ਵੱਧ ਤੋਂ ਵੱਧ ਜਿਹੜਾ ਵੀ ਕੋਈ ਪੰਚਾਇਤ ਦਾ ਸਰਪੰਚ ਬਣਦਾ ਵਾ ਉਹ ਬੱਚਿਆਂ ਨੂੰ ਵੇਖੇ ਵੀ ਬੱਚੇ ਗਰਾਊਂਡ ਦੇ ਵਿੱਚ ਆ ਰਹੇ ਜੇ ਨਹੀਂ ਆ ਰਹੇ ਤੇ ਉਹ ਕਿੱਦਾਂ ਗਰਾਊਂਡ ਦੇ ਵਿੱਚ ਆਉਣ ਜਾਂ ਉਹਨਾਂ ਲਈ ਜਿੰਮ ਦੀ ਸੁਵਿਧਾ ਮਤਲਬ ਉਪਲਬਧ ਕਰਾਈ ਜਾਵੇ ਤੇ ਗਰਾਊਂਡ ਦੇ ਵਿੱਚ ਜਿੱਦਾਂ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਜਿਹੜਾ ਸਵੇਰੇ ਸ਼ਾਮ ਮਤਲਬ ਬੱਚੇ ਗਰਾਊਂਡ ਦੇ ਵਿੱਚ ਨਾਲ ਜੁੜਨਗੇ ਤੇ ਇਹ ਚੀਜ਼ਾਂ ਦੀ ਜ਼ਰੂਰਤ ਆ ਜੀ ਯਾਨੀ ਕਿ ਇਹਦੇ ਨਾਲ ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖ ਸਕਦੇ ਹਾਂ ਬਿਲਕੁਲ ਸਹੀ ਗੱਲ ਹੈ ਜੀ